वेलकम बैक टू यूट्यूब चैनल। होप तो सारे ठीक होगे गाइस। आज मैं अपना अंजा रही है रेस्टोरेंट स्टाइल ग्रेवी वाले आलू, जो कि 10 मिनट आलू बॉयल होने लगते और 10 मिनट ही सब्जी बनने लगते और 20 मिनट से पूरी सब्जी इतनी लाजवाब बन के रेडी होती है। जेडे भंडारे वाले आलू होंगे ना गाइज, वो मैं अपने पहला ब्लॉग में बना के विखाए हुए जो नराते थे, नरात्या के ब्लॉग वेखिया। प्लीज मेरा ओवला ब्लॉग भी जाके वेखो, सारे ब्लॉग्स वेखिया करो। सो अज असी ग्रेवी वाले आलू बनावे, चलो ब्लॉग स्टार्ट करते हैं गाइज। सब्जी के तड़के और ग्रेवी वास्ते सानू जो जो समान चाहिए है कट के रख लिया। सब तो पहला असीं कुछ खड़े मसाले यूज करांगे, उहदे लई दो तेज पत्ते, छोटी जी दालचीनी, दो लौंग, सुक्कियां लाल मिर्चा और कुटिया होया साबत धनिया। ये पहला असीं खड़े मसाले ऐड करने, उस तो बाद असीं तड़का लगाना है। 3 प्याज यूज करन जा रही है मैं, 10-12 कलियां हैगियां लसन दियां, 1 टमाटर और 4 हरिया मिर्चा। गाइस प्याजा नूं असीं रफली चॉप करके मिक्सी जार च पा लिया, इन्हां नूं असीं दड़फड़ दड़फड़ ग्राइंड कर लांगे। गाइस तुसीं देख सकते हो बिल्कुल दड़फड़ दड़फड़ ही असीं प्याज नूं ग्राइंड किया, बिल्कुल बारीक नहीं किया। इस तरीके का मसाला ज्यादा वधिया बनता है आलू की सब्जी विच। हुण असीं नाल ही टमाटर और हरिया मिर्चा नूं भी ग्राइंड कर लैंदे आ। हुण असीं 4-5 हरिया मिर्चा और इसे तरीके रफली टमाटर नूं भी चॉप करके ते मिक्सी च इहदी पेस्ट बना लांगे ग्राइंड करके। तुसीं चाहो ते हाथ नाल भी बिल्लीकश करके बना सकते हो मसाला, लेकिन इस तरीके थोड़ा जल्दी बन के सब्जी रेडी हो जाती है। इस तरीके ने गाइज असीं टमाटर और हरिया मिर्चा की भी फाइन पेस्ट बना के रेडी कर ली है। जिंदे नूं साडे आलू बॉयल हो गए, उन्हीं देर साडा तड़का भी रेडी हो जाएगा। सो चलो स्टार्ट करते हैं गाइज। आलू साडे बॉयल हो गए ने, इसलिए असीं पहले इन्हां नूं छिल के रख लैंदे आ। जिन्नी देर साडा तड़का रेडी होएगा, ये थोड़े ठंडे भी हो जाएंगे, फिर इन्हां नूं असीं पूरा तड़का रेडी करन तों बाद उहदे विच ऐड करांगे। इस तरीके नाल असीं सारे आलू छिल के रख लैंदे आ गाइज। सब तों पहला असीं 4 टेबल स्पून ऑयल ऐड करांगे कढ़ाई विच। उस तों बाद असीं इहदे विच ऐड करांगे 1/2 टेबल स्पून जीरा, छोटी जी दालचीनी, इन्नी कहीं लैनी, ज्यादा नहीं लैनी। अगर इन्हू असी ज्यादा दालचीनी ऐड करांगे तो फिर उहदा बहुत ज्यादा फ्लेवर आंदा है तो सब्जी च अच्छा नहीं लगता। नाल 2 तेज पत्ते और 2 लौंग, साबत लाल मिर्चा 4, इन्हां नू असी 1-2 सेकंड रोस्ट होण दिंदे आ। जदों ये रोस्ट हो जाते फिर उस तो बाद इन्हां दा सब्जी विच फ्लेवर बहुत अच्छा आंदा है। हुण जिहड़ा असी लसन है उहनू असी तड़फड़ कुट लिया है तो वह ऐड करन जा रहे हैं। 10-12 कलियां ही लसन दीआं यूज कीतीआं, ज्यादा नहीं यूज कर रही क्योंकि गर्मी बहुत ज्यादा है। तो जिन्ना असी लसन घट यूज करांगे उन्ना ही अच्छा रहेगा। 2 मिनट असी लसन नू रोस्ट कर लेने, जिन्नी देर तक अपनी स्मेल छड़ दिंदा है। गाइज लसन भी रोस्ट हो गया, असी प्याज ऐड करन जा रहे हैं। इत्थे असी 3 मीडियम साइज दे प्याज यूज किए हैं, उन्होंने मिक्सी च ग्राइंड करके ते फिर इहदे विच ऐड किया। हुण इन्हां नू असी गोल्डन ब्राउन होण तक भुनना वा। आपां इन्हां नू लो फ्लेम ते ही भुनना वा, हाई फ्लेम ते नहीं भुनना। अगर हाई फ्लेम ते भुनांगे ते विचों प्याज जिहड़े आ साडे कच्चे रह जाणगे, फिर उहदा स्वाद अच्छा नहीं आएगा। इस करके लो फ्लेम ते तड़का सारा भुनांगे। गाइज तुसीं देख सकते हो साडे प्याज गोल्डन ब्राउन हो गए ने। हुण इहदे विच असीं स्पाइसिस ऐड करांगे। इहदे विच मैं ऐड करन जा रही हां 1/2 टेबल स्पून हल्दी, 1/2 टेबल स्पून कश्मीरी लाल मिर्च, 1/2 टेबल स्पून काली मिर्च, 1/2 टेबल स्पून साबत कुटिया हुआ धनिया। गाइज ये ऑप्शनल है, किस कई लोग नू ये चीज नहीं पसंद होंगी भी सब्जी विच कोई भी चीज मुंह विच आवे, सो इनू तुसी ऑप्शनल रख सकते हो। अगर तुहानू पसंद है तो तुसी ऐड कर सकते हो, नहीं पसंद है तो तुसी स्किप भी कर सकते हो। उस तो बाद असी इहदे विच ऐड करन जा रहे हैं 1/2 टेबल स्पून हींग। हुण इनू असी 2 मिनट रोस्ट करांगे मसालियां नू, प्याज दे नाल रोस्ट करना है। ते नाल ही हुण असी इहदे विच ऐड करन जा रहे हां जिहड़ी असी 1 टमाटर दी पेस्ट बनाई है, 4-5 हरियां मिर्चां ऐड करके इनू ऐड कर दिंदे हां ते चंगी तरह मसाले नू भुन लैंदे हां। गाइज मैं जिहड़ी भी सब्जी दी रेसिपी मैं पानी हां व्लॉग्स विच बिल्कुल ही सिंपल तरीके नाल बनानी हां। हर एक चीज घरों ही यूज कीती हुंदी है, बाहरों किसी कोई भी चीज लिया के नहीं यूज कीती जांदी। जिन्हों अगर कुकिंग वगैरह नहीं आंदी इस तरीके मेरे व्लॉग्स देख के आराम नाल कुकिंग कर सकता है और सब्जियां बनाना सीख सकता है। सो तुसी भी इस तरीके सब्जियां बना सकते हो घर। हुण इहनू असीं चंगी तरह तड़का आण दिंदे आ ते ढक दिंदे आ जिन्नी देर तक साडा तड़का ऑयल नहीं छड्ड दिंदा।
ਗਾਈਸ ਸਾਡੇ ਤੜਕੇ ਨੇ ਆਇਲ ਛੱਡਤਾ ਹੈ, ਹੁਣ ਇੱਥੇ ਅਸੀਂ ਐਡ ਕਰਨ ਜਾ ਰਹੇ ਹਾਂ 1.5 ਟੇਬਲ ਸਪੂਨ ਨਮਕ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜੇ ਬੱਚੇ ਆਪਣੇ ਘਰ ਤੋਂ ਦੂਰ ਹੋਸਟਲ ਵਗੈਰਾ ਚ ਰਹਿੰਦੇ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ, ਰੋਜ਼ ਰੋਜ਼ ਦਾ ਬਾਹਰ ਦਾ ਖਾਣਾ ਨਹੀਂ ਖਾ ਸਕਦੇ, ਸੋ ਇਸ ਤਰੀਕੇ ਉਹ ਵੀ ਸਬਜ਼ੀ ਘਰ ਬਣਾ ਕੇ ਰੈਡੀ ਕਰ ਸਕਦੇ ਨੇ ਬੜੇ ਹੀ ਆਰਾਮ ਨਾਲ, ਔਰ ਘਰ ਦੀ ਯਾਦ ਵੀ ਅਗਰ ਆਵੇ ਤੇ ਉਦੋਂ ਇਸ ਤਰੀਕੇ ਦੀ ਸਬਜ਼ੀ ਵੀ ਬਣਾ ਕੇ ਖਾ ਸਕਦੇ ਨੇ। ਸੋ ਹੁਣ ਇਹਦੇ ਵਿੱਚ ਅਸੀਂ ਬੋਇਲ ਆਲੂ ਐਡ ਕਰਨ ਜਾ ਰਹੇ ਹਾਂ। 4-5 ਆਲੂ ਮੈਂ ਕੱਟ ਕਰ ਲਏ ਸੀ ਔਰ 2 ਆਲੂ ਮੈਂ ਹੱਥ ਨਾਲ ਹੀ ਮੈਸ਼ ਕੀਤੇ ਆ ਜਿਹੜੇ ਮੈਂ ਐਡ ਕਰਨ ਜਾ ਰਹੀ ਹਾਂ। ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਗਾਈਜ਼ ਕਿੰਨੇ ਅੱਛੇ ਲੱਗ ਰਹੇ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਤੇ ਫਿਰ ਇਹਨੂੰ ਗੜਕਾਉਣ ਦਵਾਂਗੇ ਤੇ ਸਾਡੀ ਗ੍ਰੇਵੀ ਵਾਲੇ ਆਲੂ ਬਣ ਕੇ ਰੈਡੀ ਹੋ ਜਾਣਗੇ ਰੈਸਟੋਰੈਂਟ ਸਟਾਈਲ। ਇਹਦੇ ਵਿੱਚ ਗਾਈਜ਼ ਮੈਂ 1/2 ਗਲਾਸ ਪਾਣੀ ਐਡ ਕੀਤਾ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਅਗਰ ਤੁਸੀਂ ਜ਼ਿਆਦਾ ਗਾੜੀ ਗ੍ਰੇਵੀ ਖਾਣਾ ਪਸੰਦ ਕਰਦੇ ਹੋ ਫਿਰ ਤੁਸੀਂ 1/2 ਗਲਾਸ ਕਰੋ। ਅਗਰ ਤੁਸੀਂ ਮਤਲਬ ਜ਼ਿਆਦਾ ਪਤਲੀ ਗ੍ਰੇਵੀ ਖਾਣਾ ਪਸੰਦ ਕਰਦੇ ਹੋ ਨਾ ਫਿਰ ਤੁਸੀਂ 1 ਗਲਾਸ ਪਾਣੀ ਐਡ ਕਰ ਸਕਦੇ ਹੋ। ਹੁਣ ਇਹਨੂੰ ਅਸੀਂ ਮਿਕਸ ਕਰ ਲਿਆ ਤੇ ਇਹਨੂੰ ਢੱਕ ਕੇ ਅਸੀਂ ਰਿੱਝੇ ਪੈਣ ਦੇਵਾਂਗੇ 5 ਮਿੰਟ ਤੱਕ। ਗਾਈਜ਼ ਤੁਸੀਂ ਦੇਖ ਸਕਦੇ ਹੋ ਪਾਣੀ ਨੂੰ ਚੰਗੀ ਤਰ੍ਹਾਂ ਗੜਕਾ ਆ ਗਿਆ ਔਰ ਗ੍ਰੇਵੀ ਵੀ ਬਹੁਤ ਹੀ ਵਧੀਆ ਤਰੀਕੇ ਥਿੱਕ ਹੋ ਚੁੱਕੀ ਹੈ ਤੇ ਇੱਥੇ ਸਾਡੀ ਗ੍ਰੇਵੀ ਵਾਲੇ ਆਲੂ ਬਣ ਕੇ ਰੈਡੀ ਹੋ ਗਏ। ਹੁਣ ਉੱਤੋਂ ਅਸੀਂ ਕ੍ਰਸ਼ ਕਰਕੇ ਕਸੂਰੀ ਮੇਥੀ ਐਡ ਕਰ ਦਾਂਗੇ ਤੇ ਹੁਣ ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ ਤੇ ਹੁਣ ਅਸੀਂ ਕਰਦੇ ਹਾਂ ਪੂੜੀਆਂ ਦੀ ਤਿਆਰੀ। ਨਾਲ ਅਸੀਂ ਬਣਾਵਾਂਗੇ ਪੂੜੀਆਂ, ਸੋ ਉਹਦੇ ਲਈ ਪਹਿਲਾਂ ਅਸੀਂ ਆਟਾ ਲਗਾ ਲੈਂਦੇ ਹਾਂ। ਗਾਈਜ਼ ਪੂੜੀਆਂ ਦਾ ਆਟਾ ਲਗਾਉਣ ਲਈ ਮੈਂ 1 ਕਟੋਰੀ ਆਟਾ ਐਡ ਕੀਤਾ ਹੈ। ਇਹਦੇ ਵਿੱਚ ਹੁਣ ਮੈਂ ਐਡ ਕਰਨ ਜਾ ਰਹੀ ਹਾਂ 2 ਟੇਬਲ ਸਪੂਨ ਸੂਜੀ। ਗਾਈਜ਼ ਇਹ ਸੂਜੀ ਐਡ ਕਰਨ ਨਾਲ ਪੂੜੀਆਂ ਬਹੁਤ ਹੀ ਜ਼ਿਆਦਾ ਕਰਾਰੀ, ਕੁਰਕਰੀ ਔਰ ਖਸਤੀ ਖਸਤੀ ਬਣ ਕੇ ਰੈਡੀ ਹੁੰਦੀਆਂ ਨੇ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਤੁਸੀਂ ਵੀ ਇਸ ਤਰੀਕੇ ਜ਼ਰੂਰ ਪੂੜੀ ਬਣਾ ਕੇ ਤਿਆਰ ਕਰਿਓ। ਤੁਸੀਂ ਆਲੂ ਦੀ ਸਬਜ਼ੀ ਨਾ ਬਣਾਈ ਹੋਵੇ ਤੇ ਉਤਰਾ ਹੀ ਤੁਹਾਡਾ ਪੂੜੀ ਖਾਣ ਦਾ ਮਨ ਕਰੇ, ਤੁਸੀਂ ਬੋਇਲ ਆਲੂ ਵਿੱਚ ਐਡ ਕਰਕੇ ਫਿਰ ਵੀ ਪੂੜੀ ਬਣਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਹੁਣ ਅਸੀਂ 1 ਟੇਬਲ ਸਪੂਨ ਅਜਵਾਇਨ ਐਡ ਕੀਤੀ ਹੈ ਨਾਲ 2 ਟੇਬਲ ਸਪੂਨ ਦੇਸੀ ਘਿਓ। ਹੁਣ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਸ ਤਰੀਕੇ ਦੀ ਪੂੜੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਔਰ ਆਲੂ ਦੇ ਨਾਲ ਤੇ ਪੂੜੀ ਦਾ ਕੰਬੀਨੇਸ਼ਨ ਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਔਰ ਨਾਲ ਕੁਝ ਮਿੱਠਾ ਹੋ ਜਾਏ ਤੇ ਹੋਰ ਜ਼ਿਆਦਾ ਮਜ਼ਾ ਆ ਜਾਂਦਾ ਹੈ। ਸੋ ਪਹਿਲਾਂ ਅਸੀਂ ਆਟਾ ਲਗਾ ਲੈਂਦੇ ਹਾਂ ਪੂੜੀ ਦਾ, ਫਿਰ ਅਸੀਂ ਪੂੜੀਆਂ ਕੱਢਦੇ ਹਾਂ। ਗਾਈਜ਼ ਆਟਾ ਸਾਡਾ ਲੱਗ ਕੇ ਰੈਡੀ ਹੋ ਚੁੱਕਿਆ ਹੈ। ਪੂੜੀਆਂ ਦਾ ਆਟਾ ਹਮੇਸ਼ਾ ਹਾਰਡ ਹਾਰਡ ਹੀ ਗੁੰਨਣਾ ਚਾਹੀਦਾ ਹੈ, ਜ਼ਿਆਦਾ ਸੌਫਟ ਨਹੀਂ ਗੁੰਨਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਬਹੁਤ ਅੱਛੇ ਤਰੀਕੇ ਸਾਡਾ ਆਟਾ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਪੂੜੀਆਂ ਵੇਲਣਾ ਸ਼ੁਰੂ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਪਲੇਟ ਸਰਵ ਕਰਕੇ। ਗਾਈਜ਼ ਅਸੀਂ ਹੁਣ ਕੜਾਈ ਵਿੱਚ ਆਇਲ ਐਡ ਕਰਨ ਜਾ ਰਹੇ ਹਾਂ ਆਟਾ ਅਸੀਂ ਲਗਾ ਲਿਆ ਹੈ ਪੂੜੀਆਂ ਲਈ। ਹੁਣ ਇਹਦੇ ਵਿੱਚ ਅਸੀਂ ਛੋਟੀਆਂ ਛੋਟੀਆਂ ਗੋਲ ਗੋਲ ਕਰਾਰੀ ਕਰਾਰੀ ਪੂੜੀਆਂ ਕੱਢਾਂਗੇ। ਗਾਈਜ਼ ਜਿਹੜੀ ਮੈਂ ਆਟੇ ਵਿੱਚ ਸੂਜੀ ਐਡ ਕੀਤੀ ਨਾ ਉਹਦੇ ਕਾਰਨ ਸਾਡੀਆਂ ਪੂੜੀਆਂ ਬਹੁਤ ਜ਼ਿਆਦਾ ਕਰਾਰੀਆਂ ਕੁਰਕਰੀਆਂ ਬਣ ਕੇ ਰੈਡੀ ਹੋਣਗੀਆਂ। ਜਦੋਂ ਸਾਡਾ ਆਇਲ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ ਅਸੀਂ ਪੂੜੀਆਂ ਉਦੋਂ ਹੀ ਇਹਦੇ ਵਿੱਚ ਐਡ ਕਰਨੀਆਂ ਨੇ ਤੇ ਫਿਰ ਜਦੋਂ ਅਸੀਂ ਉਹਦੇ ਵਿੱਚ ਐਡ ਕਰਾਂਗੇ ਨਾ ਪੂੜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਨਾਲ ਫੁੱਲੇਗੀ ਔਰ ਵਧੀਆ ਤਰੀਕੇ ਸਾਡੀ ਪੂੜੀ ਬਣ ਕੇ ਰੈਡੀ ਹੋਏਗੀ। ਆਇਲ ਸਾਡਾ ਗਰਮ ਹੋਣ ਦਿੰਦੇ ਹੁਣ ਅਸੀਂ ਪੂੜੀਆਂ ਵੇਲ ਲੈਂਦੇ ਹਾਂ। ਗਾਈਜ਼ ਮੈਂ ਪੂੜੀਆਂ ਇਸ ਤਰੀਕੇ ਬਣਾਉਂਦੀ ਹਾਂ, ਪਹਿਲਾਂ ਪੂਰੀ ਵੱਡੀ ਇੱਕ ਰੋਟੀ ਗੋਲ ਵੇਲ ਲੈਂਦੀ ਹਾਂ, ਫਿਰ ਕਟੋਰੀ ਦੀ ਮਦਦ ਨਾਲ ਉਹਦੇ ਵਿੱਚੋਂ 3-4 ਪੂੜੀਆਂ ਗੋਲ ਗੋਲ ਸ਼ੇਪ 'ਚ ਕੱਢ ਲੈਂਦੀ ਹਾਂ। ਇਸ ਤਰੀਕੇ ਸਾਡੀ ਜਲਦੀ 3-4 ਪੂੜੀਆਂ ਵੇਲ ਕੇ ਰੈਡੀ ਹੋ ਜਾਂਦੀਆਂ ਨੇ। ਸੋ ਪਹਿਲਾਂ ਇਸ ਤਰੀਕੇ ਅਸੀਂ ਰੋਟੀ ਨੂੰ ਗੋਲ ਵੇਲ ਲਾਂਗੇ। ਕਈ ਲੋਕ ਗਾਈਜ਼ ਆਇਲ ਲਗਾ ਕੇ ਪੂੜੀ ਵੇਲਦੇ ਆ, ਬਟ ਮੈਂ ਆਇਲ ਲਗਾ ਕੇ ਨਹੀਂ ਵੇਲਦੀ, ਮੈਂ ਇਸ ਤਰੀਕੇ ਜਿਸ ਤਰ੍ਹਾਂ ਨਾਰਮਲ ਰੋਟੀ ਅਸੀਂ ਵੇਲੀ ਦੀ ਹੈ, ਈਜ਼ੀ ਹੋ ਜਾਂਦਾ ਹੈ ਵੇਲਣਾ। ਸੋ ਇਸ ਤਰੀਕੇ ਤੁਸੀਂ ਪੂੜੀ ਈਜ਼ੀ ਤਰੀਕੇ ਨਾਲ ਬਣਾ ਕੇ ਰੈਡੀ ਕਰ ਸਕਦੇ ਹੋ। ਇੱਥੇ ਅਸੀਂ ਇੱਕ ਗੋਲ ਰੋਟੀ ਵੇਲ ਲਈ ਹੈ ਵੱਡੀ ਸਾਰੀ, ਹੁਣ ਕਟੋਰੀ ਦੀ ਮਦਦ ਨਾਲ ਇਹਦੇ ਵਿੱਚੋਂ ਅਸੀਂ ਪੂੜੀ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਗਾਈਜ਼ ਕਿੰਨੀ ਸੋਹਣੀ ਛੋਟੀ ਜਿਹੀ ਪੂੜੀ ਬਣ ਕੇ ਰੈਡੀ ਹੋ ਗਈ ਹੈ। ਹੁਣ ਇਸੇ ਤਰੀਕੇ ਅਸੀਂ 4-5 ਪੂੜੀਆਂ ਜਿਹੜੀਆਂ ਅਸੀਂ ਕੱਢਣੀਆਂ ਨੇ ਉਹ ਵੇਲ ਕੇ ਰੱਖ ਲੈਂਦੇ। ਦੇਖੋ ਗਾਈਜ਼ ਛੋਟੀਆਂ ਛੋਟੀਆਂ ਪੂੜੀਆਂ ਅਸੀਂ ਵੇਲ ਕੇ ਰੈਡੀ ਕਰ ਲਈਆਂ ਨੇ, ਦੇਖਣ ਚ ਵੀ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ। ਆਪਾਂ ਅਗਰ ਜ਼ਿਆਦਾ ਵੱਡੀ ਪੂੜੀ ਵੇਲਾਂਗੇ ਨਾ ਤੇ ਫਿਰ ਉਹ ਵੇਖਣ ਚ ਪੂੜੀ ਘੱਟ ਔਰ ਭਟੂਰਾ ਜ਼ਿਆਦਾ ਲੱਗਦੀ ਹੈ, ਇਸ ਕਰਕੇ ਪੂੜੀ ਦੀ ਪ੍ਰੋਪਰ ਸ਼ੇਪ ਇਹੀ ਅੱਛੀ ਲੱਗਦੀ ਹੈ। ਇਸ ਤਰੀਕੇ ਨਾਲ ਅਸੀਂ ਪੂੜੀਆਂ ਵੇਲ ਕੇ ਰੈਡੀ ਕਰ ਲਈਆਂ ਨੇ, ਹੁਣ ਆਇਲ ਵੀ ਸਾਡਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ, ਇਹਨਾਂ ਨੂੰ ਅਸੀਂ ਤਲ ਲੈਂਦੇ ਹਾਂ। ਇਸ ਤਰੀਕੇ ਗਾਈਜ਼ ਅਸੀਂ ਪੂੜੀ ਨੂੰ
ਆਇਲ ਵਿੱਚ ਐਡ ਕਰਨਾ ਹੈ ਤੇ ਨਾਲ ਨਾਲ ਕੜਛੀ ਦੀ ਮਦਦ ਨਾਲ ਹਲਕਾ ਹਲਕਾ ਦਬਾਉਂਦੇ ਰਹਿਣਾ। ਦੇਖੋ ਗਾਈਸ ਕਿੰਨੀ ਵਧੀਆ ਤਰੀਕੇ ਸਾਡੀ ਪੂੜੀ ਫੁੱਲੀ ਹੈ। ਹੁਣ ਇਹਨੂੰ ਅਸੀਂ ਕੱਢ ਲੈਂਦੇ ਹਾਂ, ਜ਼ਿਆਦਾ ਰੈੱਡ ਨਹੀਂ ਕਰਨਾ, ਇਸੇ ਤਰੀਕੇ ਦੀ ਪੂੜੀ ਅੱਛੀ ਲੱਗਦੀ ਹੈ। ਇੱਦਾਂ ਹੀ ਅਸੀਂ ਆਪਣੀ ਸਾਰੀਆਂ ਪੂੜੀਆਂ ਕੱਢ ਕੇ ਰੈਡੀ ਕਰ ਲੈਂਦੇ ਹਾਂ, ਫਿਰ ਪਲੇਟ ਸਰਵ ਕਰਦੇ ਹਾਂ। ਸੋ ਫਾਈਨਲੀ ਗਾਈਸ ਸਾਡੀ ਰੈਸਟੋਰੈਂਟ ਵਾਲੀ ਆਲੂ ਪੂਰੀ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਨਾਲ, ਜੇਕਰ ਤੁਹਾਡਾ ਕਦੀ ਆਲੂ ਪੂਰੀ ਖਾਣ ਦਾ ਮਨ ਕਰੇ ਤੇ ਬਣਾ ਕੇ ਘਰ ਰੈਡੀ ਕਰ ਸਕਦੇ ਹੋ। ਗਾਈਸ ਤੁਸੀਂ ਦੇਖ ਸਕਦੇ ਹੋ ਪੂੜੀਆਂ ਸਾਡੀ ਹਲੇ ਤੱਕ ਫੁੱਲੀਆਂ ਹੋਈਆਂ ਨੇ, ਤਾਂ ਅਗਰ ਤੁਸੀਂ ਆਟਾ ਇਸ ਤਰੀਕੇ ਦਾ ਬਣਾਓਗੇ ਨਾ ਪੂੜੀਆਂ ਦਾ, 15-20 ਮਿੰਟ ਤੱਕ ਇਸੇ ਤਰੀਕੇ ਨਾਲ ਹੀ ਫੁੱਲੀਆਂ ਰਹਿਣਗੀਆਂ ਤੇ ਦੇਖਣ ਚ ਵੀ ਕਿੰਨੀ ਅੱਛੀ ਲੱਗ ਰਹੀ ਹੈ। ਨਾਲ ਅਸੀਂ ਬਣਾਈਆਂ ਸੀ ਦੁੱਧ ਵਾਲੀਆਂ ਸੇਵੀਆਂ, ਉਹ ਵੀ ਅਸੀਂ ਸਰਵ ਕੀਤੀਆਂ ਨੇ। ਤੁਸੀਂ ਇਹਦੀ ਜਗ੍ਹਾ ਤੇ ਖੀਰ ਵੀ ਸਰਵ ਕਰ ਸਕਦੇ ਹੋ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵਲੌਗ 'ਚ, ਤੇ ਵਲੌਗ ਵੇਖਣਾ ਨਾ ਭੁੱਲਿਆ ਕਰੋ, ਜ਼ਰੂਰ ਵੇਖਿਆ ਕਰੋ ਔਰ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬਾਏ।